ਤਾਂ ਹਾਂਜੀ ਦੋਸਤੋ, ਅੱਜ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਤੁਹਾਡੇ ਆਪਣੇ ਚੈਨਲ SardarTechRoots ਤੇ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਮੈਂ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟਸ ਜਿਹੜੀਆਂ ਜਿੰਨੇ ਹੁਣ 1 ਘੰਟੇ 'ਚ ਜਿਹੜਾ ਬਹੁਤ ਭੂਚਾਲ ਲਿਆ ਦਿੱਤਾ ਜਿਹੜਾ ਟੈਕ ਨਿਊਜ਼ ਦੇ ਵਿੱਚ ਟੈਕਨੋਲੋਜੀ ਦੇ ਵਿੱਚ ਤੁਹਾਡੇ ਨਾਲ ਸਾਹਮਣੇ ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ। ਸੋ ਦੋਸਤੋ, ਭਾਰਤ ਸਰਕਾਰ ਵੱਲੋਂ ਬਹੁਤ ਟਾਈਮ ਪਹਿਲਾਂ ਵੀ 2-4 ਮਹੀਨੇ ਪਹਿਲਾਂ ਵੀ ਜਿਹੜਾ ਇਹ ਜਿਹੜੀਆਂ ਇਹਦੇ ਸੰਕੇਤ ਦਿੱਤੇ ਜਾ ਰਹੇ ਸੀਗੇ, ਲੇਕਿਨ ਉਹਨੂੰ ਪੂਰਨ ਤਰ੍ਹਾਂ ਜਿਹੜਾ ਸਰਕਾਰ ਨੇ ਓਫੀਸ਼ਲੀ ਨਹੀਂ ਦੱਸਿਆ ਸੀਗਾ। ਲੇਕਿਨ ਅੱਜ ਸਰਕਾਰ ਨੇ ਜਿਹੜਾ ਨੂੰ ਓਫੀਸ਼ਲੀ ਬਿਲਕੁਲ ਦੱਸ ਦਿੱਤਾ ਕਿ PUBG ਸਮੇਤ 118 ਐਪਸ ਜਿਹੜੀਆਂ ਨੇ ਉਹ ਬੈਨ ਕਰ ਦਿੱਤੀਆਂ ਇੰਡੀਆ ਤੋਂ। ਹਾਂਜੀ, PUBG ਸਮੇਤ PUBG ਜਿਹੜੀ ਇੰਡੀਆ 'ਚ ਜਿਹਨੂੰ ਇੰਡੀਆ 'ਚ ਜਿਹੜਾ PUBG ਦਾ ਹੱਬ ਕਿਹਾ ਜਾ ਸਕਦਾ ਹੈ, PUBG ਇੰਡੀਆ 'ਚ ਹੁਣ ਬੈਨ ਹੋ ਚੁੱਕੀ ਹੈ ਤੇ PUBG ਦੇ ਨਾਲ ਜਿਹੜੀਆਂ 118 ਹੋਰ ਜਿਹੜੀਆਂ ਐਪਸ ਨੇ ਉਹ ਵੀ ਸਾਰੀਆਂ ਜਿਹੜੀਆਂ ਹੁਣ ਇੰਡੀਆ 'ਚੋਂ ਬੈਨ ਕਰ ਦਿੱਤੀਆਂ ਗਈਆਂ ਭਾਰਤ ਸਰਕਾਰ ਦੁਆਰਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਇਸ ਤੋਂ ਪਹਿਲਾਂ ਜਿਹੜੀਆਂ ਟਿਕਟੋਕ ਅਤੇ ਹੈਲੋ ਸਮੇਤ ਜਿਹੜੀਆਂ ਤਕਰੀਬਨ 59 ਜਿਹੜੀਆਂ ਐਪਸ ਸੀਗੀਆਂ ਉਹਨਾਂ ਨੂੰ ਬੈਨ ਕੀਤਾ ਸੀ। ਉਸ ਤੋਂ ਬਾਅਦ ਸਰਕਾਰ ਨੇ ਹੋਰ ਵੱਡਾ ਕਦਮ ਚੱਕਦਿਆਂ ਜੁਲਾਈ ਦੇ ਲਾਸਟ ਦੇ ਵਿੱਚ ਜਿਹੜੀਆਂ 47 ਹੋਰ ਐਪਸ ਜਿਹੜੀਆਂ ਚਾਈਨੀਜ਼ ਐਪਸ ਸੀ ਉਹਨਾਂ ਨੂੰ ਜਿਹੜਾ ਬੈਨ ਕਰ ਦਿੱਤਾ ਸੀ। ਲੇਕਿਨ ਹੁਣ ਸਰਕਾਰ ਨੇ ਬਹੁਤ ਵੱਡਾ ਕਦਮ ਚੱਕਦਿਆਂ ਹੋਇਆ PUBG ਸਮੇਤ 118 ਐਪਸ ਜਿਹੜੀਆਂ ਉਹ ਬਿਲਕੁਲ ਹੀ ਬੈਨ ਕਰ ਦਿੱਤੀਆਂ ਨੇ। ਸੋ ਇਹ ਜਿਹੜਾ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਇਹਨਾਂ ਦੁਆਰਾ ਜਿਹੜੀਆਂ ਇਹ ਐਪਸ ਦੁਆਰਾ ਸਰਕਾਰ ਨੂੰ ਜਿਹੜੀ ਉਹਦੀ ਅਖੰਡਤਾ ਉਹਦੀ ਸੁਰੱਖਿਆ ਨੂੰ ਜਿਹੜਾ ਖਤਰਾ ਸੀਗਾ ਇਹਨਾਂ ਐਪਸ ਤੋਂ, ਜਿਨ੍ਹਾਂ ਕਰਕੇ ਸਰਕਾਰ ਨੂੰ ਇਹ ਕਦਮ ਚੱਕਣਾ ਪਿਆ। ਸੋ ਦੋਸਤੋ, ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ ਜਿਹੜੀ ਇਹ ਤੁਹਾਡੇ ਨਾਲ ਸਰਦਾਰ ਟੈਕ ਰੂਟਸ ਤੇ ਤੁਹਾਡੇ ਨਾਲ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਦੋਸਤੋ, PUBG ਜਿਹੜੀ ਆ ਹੁਣ ਜਿਹੜੀ ਉਹ PUBG ਹੁਣ ਨਹੀਂ ਚੱਲੇਗੀ। ਸੋ PUBG ਦਾ ਸਫ਼ਰ ਜਿਹੜਾ ਇੰਡੀਆ 'ਚੋਂ ਇੱਥੋਂ ਤੱਕ ਹੀ ਜਿਹੜਾ ਸੀਮਿਤ ਸੀਗਾ। ਸੋ PUBG ਹੁਣ ਇੰਡੀਆ 'ਚੋਂ ਬੈਨ ਹੋ ਰਹੀ ਹੈ। ਸੋ ਜਿਹਦੇ ਨਾਲ ਕਿ ਜਿਹੜੇ PUBG ਲਵਰਸ ਨੇ ਉਹਨਾਂ ਵਾਸਤੇ ਜਿਹੜੀ ਬੜੀ ਹੀ ਦੁਖਦਾਈ ਜਿਹੜੀ ਬੜੀ ਹੀ ਮਾਯੂਸੀ ਵਾਲੀ ਖਬਰ ਹੈ, ਕਿਉਂਕਿ PUBG ਹੁਣ ਜਿਹੜੀ ਬਿਲਕੁਲ ਬੈਨ ਕਰ ਦਿੱਤੀ ਗਈ ਹੈ ਇੰਡੀਆ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ। ਸੋ ਸਰਕਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ PUBG ਸਮੇਤ ਜਿਹੜੀਆਂ 118 ਜਿਹੜੀਆਂ ਇਹ ਐਪਸ ਨੇ ਜਿਹੜੀਆਂ ਬੈਨ ਕੀਤੀਆਂ, ਬਲੌਕ ਕੀਤੀਆਂ ਸਰਕਾਰ ਨੇ, ਇਹ ਜਿਹੜੀਆਂ ਯੂਜ਼ਰ ਦਾ ਡਾਟਾ ਸੀ ਜਿਹੜਾ ਉਹ ਵਿਦੇਸ਼ਾਂ ਤੱਕ ਜਿਹੜੇ ਯੂਜ਼ਰ ਬੈਠੇ ਸੀ ਉਹਨਾਂ ਨਾਲ ਸਾਂਝਾ ਕਰਦੇ ਸੀ, ਜਿਨ੍ਹਾਂ ਨਾਲ ਜਿਹੜਾ ਭਾਰਤ ਦੀ ਜਿਹੜੀ ਸੁਰੱਖਿਆ ਅਖੰਡਤਾ ਨੂੰ ਜਿਹੜਾ ਖਤਰਾ ਬਣਿਆ ਹੋਇਆ ਸੀਗਾ। ਇਹਦੇ ਮੱਦੇਨਜ਼ਰ ਜਿਹੜਾ ਅੱਜ ਇਹ ਫੈਸਲਾ ਲਿਆ ਗਿਆ ਗਵਰਨਮੈਂਟ ਆਫ ਇੰਡੀਆ ਵੱਲੋਂ ਕਿ ਜਿਹੜਾ PUBG ਨਾਲ ਅਤੇ ਹੋਰ ਜਿਹੜੀਆਂ 118 ਐਪਸ ਨੇ ਉਹਨਾਂ ਨੂੰ ਬੈਨ ਕਰਨ ਦਾ ਜਿਹੜਾ ਫੈਸਲਾ ਕੀਤਾ ਸਰਕਾਰ ਨੇ। ਸੋ ਦੋਸਤੋ, ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਐਪਸ ਸੀ ਜਿਹੜੀਆਂ ਇਹਨਾਂ ਦੇ ਪ੍ਰਤੀ ਜਿਹੜਾ ਸਰਕਾਰ ਨੂੰ ਜਿਹੜਾ ਬਹੁਤ ਜਿਹੜੀਆਂ ਸ਼ਿਕਾਇਤਾਂ, ਬਹੁਤ ਜਿਹੜੀਆਂ ਈਮੇਲਸ ਵਗੈਰਾ ਪਹੁੰਚ ਰਹੇ ਸੀਗੇ ਕਿ ਇਹਨਾਂ ਦਾ ਜਿਹੜਾ ਡਾਟਾ, ਯੂਜ਼ਰ ਦਾ ਡਾਟਾ ਇਹ ਜਿਹੜੀਆਂ ਲੀਕ ਕਰ ਰਹੀਆਂ, ਜਿਨ੍ਹਾਂ ਦੇ ਬਹੁਤ ਇਹ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਕਿ ਜਿਨ੍ਹਾਂ ਦੇ ਮੱਦੇਨਜ਼ਰ ਸਰਕਾਰ ਨੂੰ ਇਹ ਫੈਸਲਾ ਕਰਨਾ ਪਿਆ, ਕਿਉਂਕਿ ਪਿਛਲੇ 2-4 ਮਹੀਨਿਆਂ ਤੋਂ ਵੀ ਸਰਕਾਰ ਇਹਦੇ ਉੱਤੇ ਜਿਹੜਾ ਕੰਮ ਕਰ ਰਹੀ ਸੀ ਇਹਨੂੰ ਬੈਨ ਕਰਨ ਦੇ ਪ੍ਰਤੀ। ਕਿਉਂਕਿ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਪਿੱਛੇ, ਜਿਵੇਂ ਤੁਹਾਨੂੰ ਦੱਸ ਕੇ ਹਟਿਆ ਮੈਂ ਪਹਿਲਾਂ ਕਿ ਪਹਿਲਾਂ ਟਿਕਟੋਕ ਬੈਨ ਕੀਤੀ, ਉਹ ਵੀ ਸਰਕਾਰ ਨੇ ਬੜਾ ਵੱਡਾ ਉਪਰਾਲਾ ਕੀਤਾ। ਚਾਈਨੀਜ਼ ਜਿਹੜੀਆਂ ਐਪਸ ਸੀਗੀ ਹੈਲੋ ਸਮੇਤ ਜਿਹੜੀਆਂ 59 ਐਪਸ ਜਿਹੜੀਆਂ ਉਹ ਬੈਨ ਕੀਤੀਆਂ। ਫਿਰ ਉਸ ਤੋਂ ਬਾਅਦ ਜਿਹੜਾ ਦੂਜਾ ਕਦਮ ਕੀਤਾ ਉਹ ਸੀ ਜਿਹੜੀਆਂ 47 ਐਪਸ ਸੀਗੀਆਂ ਉਹਨੂੰ ਬੈਨ ਕੀਤਾ। ਤੇ ਹੋਣ ਵਾਲਾ ਜਿਹੜਾ ਇਹ ਕਦਮ ਹੈ ਸਰਕਾਰ ਦਾ ਬਹੁਤ ਵੱਡਾ ਜਿਹੜਾ ਸਰਕਾਰ ਨੇ ਕਦਮ ਚੁੱਕਦਿਆਂ PUBG ਸਮੇਤ ਜਿਹੜੀਆਂ ਸਾਰੀਆਂ ਐਪਸ ਇਹ ਬੈਨ ਕੀਤੀਆਂ, ਕਿਉਂਕਿ ਇਹਦੇ ਨਾਲ ਜਿਹੜਾ ਸਰਕਾਰ ਨੂੰ ਉਹਦੇ ਜਿਹੜਾ ਡਾਟਾ ਸੀ ਜਿਹੜਾ ਦੇਸ਼ ਦਾ ਉਹਦੇ ਪ੍ਰਤੀ ਜਿਹੜਾ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਹਦੇ ਕਰਕੇ ਸਰਕਾਰ ਨੂੰ ਇਹ ਖਤਰਾ ਸੀਗਾ ਕਿ ਜਿਹੜਾ ਉਹਦਾ ਡਾਟਾ ਸਰਕਾਰ ਦਾ ਜਿੱਥੇ ਯੂਜ਼ਰ ਬੈਠੇ ਆ ਇੰਡੀਆ 'ਚ ਜਿਹੜੇ PUBG ਚਲਾ ਰਹੇ ਆ, ਜਾਂ ਇਹ ਜਿਹੜੀਆਂ 118 ਐਪਸ ਸੀਗੀਆਂ ਇਹ ਚੱਲ ਰਹੀਆਂ ਸੀ ਇੰਡੀਆ 'ਚ, ਜਿਨ੍ਹਾਂ ਕਰਕੇ ਜਿਹੜੀਆਂ ਯੂਜ਼ਰ ਦਾ ਡਾਟਾ ਇਹ ਬਾਹਰ ਜਾ ਕੇ ਸ਼ੇਅਰ ਕਰਦੀਆਂ ਸੀਗੀਆਂ, ਜਿਹਦੇ ਕਰਕੇ ਜਿਹੜਾ ਖਤਰਾ ਬਣਿਆ ਹੋਇਆ ਸੀ, ਜਿਹਦੇ ਮੱਦੇਨਜ਼ਰ ਸਰਕਾਰ ਨੇ ਇਹ ਫੈਸਲਾ ਲਿਆ ਤੇ ਸਰਕਾਰ ਨੂੰ ਇਹ ਐਪਸ ਜਿਹੜੀਆਂ ਬੈਨ ਕਰਨੀਆਂ ਪਈਆਂ। ਸੋ ਦੋਸਤੋ, ਸਰਕਾਰ ਨੇ ਜਿਹੜੀਆਂ 118 ਜਿਹੜੀਆਂ ਐਪਸ ਜਿਹੜੀਆਂ ਬੈਨ ਕੀਤੀਆਂ, ਉਹਨਾਂ ਵਿੱਚ ਜਿਹੜੀਆਂ ਮੇਨ ਸੀਗੀਆਂ PUBG ਮੇਨ ਹੋ ਗਈ, ਜਿਵੇਂ PUBG ਲਾਈਟ ਹੋ ਗਈ, ਵੋਈ ਚੈਟ ਵਰਗੀਆਂ ਜਿਹੜੀਆਂ ਇਹ ਐਪਸ ਜਿਹੜੀਆਂ ਇਹ ਬੈਨ ਕੀਤੀਆਂ। ਸੋ ਦੋਸਤੋ, ਸਾਰੀਆਂ ਜੇ ਮੈਂ ਤੁਹਾਨੂੰ ਗਿਣਾਉਣ ਲੱਗ ਗਿਆ ਤਾਂ ਜਿਹੜੀ ਇਹ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਸੋ ਇਹਨਾਂ ਸਾਰੀ ਜੋ ਵੀ 118 ਐਪਸ ਨੇ ਉਹਦੀ ਜਿਹੜੀ ਲਿਸਟ ਹੈ ਮੈਂ ਤੁਹਾਨੂੰ ਇਸੇ ਵੀਡੀਓ 'ਚ ਪਾਉਣਾ, ਤੁਸੀਂ ਸਾਈਡ 'ਤੇ ਦੇਖ ਰਹੇ ਹੋਵੋਗੇ। ਸੋ ਜਿਹੜੀ ਸਾਰੀ ਲਿਸਟ ਹੈ ਜਿਹੜੀ ਇਹ 118 ਜਿਹੜੀਆਂ ਐਪਸ ਨੇ ਜਿਹੜੀਆਂ ਚੱਲਣਗੀਆਂ ਹੁਣ ਸਲਾਈਡਸ ਦੀਆਂ, ਤੇ ਇਹਦੇ 'ਚ ਦਿੱਤੀਆਂ ਹੋਈਆਂ 118 ਐਪਸ ਜਿਹੜੀਆਂ ਕਿ ਸਰਕਾਰ ਨੇ ਬੈਨ ਕਰ ਦਿੱਤੀਆਂ। ਤੁਸੀਂ ਦੇਖ ਰਹੇ ਹੋ ਮੇਰੇ ਨਾਲ ਵਾਲੀ ਸਕਰੀਨ 'ਤੇ। ਸੋ ਇਹ ਬਿਲਕੁਲ ਹੁਣ ਐਪ ਜਿਹੜੀਆਂ ਬੈਨ ਕਰ ਦਿੱਤੀਆਂ। ਬਟ ਸੋ ਤੁਹਾਨੂੰ ਇਹ ਵੀ ਦੱਸ ਦਈਏ ਨਾਲ ਦੀ ਨਾਲ ਕਿ ਇਹ ਐਪਸ ਜਿਹੜੀ ਹਜੇ ਫੋਨ 'ਚ ਜਿਹੜੀਆਂ ਚੱਲ ਰਹੀਆਂ ਤੇ ਪਲੇ ਸਟੋਰ 'ਚ ਵੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਪਲੇ ਸਟੋਰ 'ਚ ਵੀ ਹਜੇ ਪਈਆਂ ਹੋਈਆਂ ਐਪਸ ਜੇ ਇਹ ਡਿਲੀਟ ਨਹੀਂ ਹੋਈਆਂ। ਸੋ ਇਹ ਦੇਖਦੇ ਆ ਵੀ ਕਦੋਂ ਤੱਕ ਡਿਲੀਟ ਹੁੰਦੀਆਂ।
ਲੇਕਿਨ ਜਿਹੜੀ ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ ਇਹੀ ਸੀ ਕਿ PUBG ਜਿਹੜੀ ਪੂਰਨ ਤੌਰ ਤੇ ਸਰਕਾਰ ਨੇ ਬੈਨ ਕਰ ਦਿੱਤੀ, ਉਹਦੇ ਨਾਲ 118 ਐਪਸ ਉਹ ਵੀ ਬੈਨ ਕਰ ਦਿੱਤੀਆਂ। ਉਹ ਕਿਹੜੀਆਂ ਐਪਸ ਨੇ ਤੁਸੀਂ ਨਾਲ ਦੀ ਨਾਲ ਸਕਰੀਨ ਤੇ ਦੇਖੀ ਜਾ ਰਹੇ ਹੋ। ਸੋ ਇਹ ਜਿਹੜੀਆਂ ਇਹ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਜਿਹੜੀ ਇਸ ਵੇਲੇ ਦੀ ਸਭ ਤੋਂ ਵੱਡੀ ਜਿਹੜੀ ਖਬਰ ਬਣੀ ਹੋਈ ਹੈ। ਕਿਉਂਕਿ PUBG ਕਿਉਂਕਿ ਤੁਸੀਂ ਵੀ ਸਾਰੇ ਜਾਣਦੇ ਹੋ ਇੰਡੀਆ 'ਚ ਜਿਹੜੀ PUBG ਗੇਮ ਕਿੰਨੀ ਕੁ ਖੇਡੀ ਜਾਂਦੀ ਹੈ, ਕਿੰਨੇ ਯੂਜ਼ਰ ਨੇ ਇੰਡੀਆ 'ਚ PUBG ਦੇ। ਸੋ ਇਹਦੇ ਕਰਕੇ ਇੱਕ ਪਾਸੇ ਜਿਹੜੀ ਚੀਜ਼ ਵਧੀਆ ਵੀ ਹੋਈ ਹੈ, ਕਿਉਂਕਿ ਬਹੁਤ ਜਿਹੜੇ ਬੱਚੇ ਸੀਗੇ ਜਿਹੜੇ PUBG ਖੇਡ ਕੇ ਬਹੁਤ ਕੁਝ ਗਵਾ ਚੁੱਕੇ। ਜਿਵੇਂ ਕਿ ਤੁਸੀਂ ਹੁਣ ਪਿੱਛੇ ਜੇ ਇੱਕ ਖਬਰ ਸੁਣੀ ਸੀਗੀ ਕਿ PUBG ਦੇ ਨਾਲ PUBG ਖੇਡਦੇ ਇੱਕ ਨੌਜਵਾਨ ਨੇ ਆਪਣੇ ਮਾਪਿਆਂ ਦੇ 16 ਲੱਖ ਰੁਪਏ ਉਡਾ ਦਿੱਤੇ ਸੀਗੇ। ਸੋ ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਇਸ਼ੂ ਸੀ ਬਣਿਆ ਹੋਇਆ ਵੀ 16 ਲੱਖ ਰੁਪਏ ਇੱਕ ਗੇਮ ਦੇ ਵਿੱਚ ਉਡਾਤਾ। ਸੋ ਇਹੋ ਜਿਹੀਆਂ ਗੇਮਾਂ ਤੇ ਤਾਂ ਸਗੋਂ ਬੈਨ ਲੱਗਣਾ ਹੀ ਚਾਹੀਦਾ ਹੈ। ਸੋ ਜਿਹਨਾਂ ਕਰਕੇ ਜਿਹੜਾ ਇੱਕ ਤਾਂ ਸਮਾਂ ਬਰਬਾਦ ਹੋ ਰਿਹਾ ਤੇ ਦੂਜਾ ਪਾਸੇ ਪੈਸਾ ਵੀ। ਸੋ ਹੁਣ ਦੇਖਦੇ ਹਾਂ ਵੀ ਇਹ ਜਿਹੜੀਆਂ ਗੇਮ ਨੇ ਪਲੇ ਸਟੋਰ ਤੋਂ ਜਾਂ ਮੋਬਾਈਲ 'ਚੋਂ ਕਦੋਂ ਤੱਕ ਰਹਿੰਦੀਆਂ, ਕਦੋਂ ਤੱਕ ਉੱਡਦੀਆਂ। ਸੋ ਇਹ ਤਾਂ ਹੁਣ ਆਉਣ ਵਾਲੇ ਟਾਈਮ 'ਚ ਪਤਾ ਲੱਗਣਾ। ਲੇਕਿਨ ਜਿਹੜੀਆਂ ਇਹ ਐਪਸ ਨੇ ਜਿਹੜੀਆਂ PUBG ਅਤੇ 118 ਐਪਸ ਜਿਹੜੀਆਂ ਇਹ ਪੂਰਨ ਤੌਰ ਤੇ ਜਿਹੜੀਆਂ ਗੌਰਮੈਂਟ ਆਫ ਇੰਡੀਆ ਨੇ ਬੈਨ ਕਰ ਦਿੱਤੀਆਂ। ਸੋ ਇਸ ਵੀਡੀਓ 'ਚ ਬਸ ਇੰਨਾ ਹੀ। ਸੋ ਹੋਰ ਨਵੀਆਂ ਜਿਹੜੀਆਂ ਟੈਕ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਸਰਦਾਰ ਟੈਕ ਰੂਟਸ। ਸੋ ਮਿਲਦੇ ਇੱਕ ਹੋਰ ਨਵੀਂ ਵੀਡੀਓ, ਇੱਕ ਹੋਰ ਤਾਜ਼ਾ ਖਬਰ ਦੇ ਨਾਲ। ਸੋ ਅਲਵਿਦਾ, ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਤੇ।